इंडिया न्यूज़ दी सिटी डिबेट विच थोड़ा सारयां दा स्वागत हैगा। अज दी जिहड़ी सिटी डिबेट है पीआरटीसी दे कॉन्टैक्ट ते कच्चे कर्मचारी पीआरटीसी पनबस रोडवेज दे वल्लों जिहड़ा कल भी जिहड़ा है 2 घंटे दे लई पटियाला दा बस स्टैंड जाम कीता गया सी। किते ना किते उत्थे कच्चे कर्मचारियां दी जिहड़ी मंग है रैगूलर भर्ती दी मंग नूं लेके कल भी 2 घंटे लई जाम कीता। इस तों पहलां भी उहनां दी हड़ताल सी ते 11-12 तरीक दी फिर दुबारा जिहड़ी हड़ताल है क्योंकि जिहड़ी उहनां दी कई वार मीटिंगां होईआं मीटिंगां च हल ना होने कारण जो कर्मचारी है कच्चे कर्मचारी वो जो रोस प्रदर्शन है करते रहते हैं। कितने कितने इस पूरे मामले की डिबेट के उपर जो है अज कांग्रेस पार्टी के जो बुलारे ने अमृत गिल जी साढ़े जुड़े। अमृत गिल जी थोड़ा बहुत बहुत स्वागत हैगा। तो दूजे पासे आम आदमी पार्टी के जो स्पोक्सपर्सन मेजर RPS मल्होत्रा जी जुड़े हैं। RPS मल्होत्रा जी थोड़ा भी बहुत बहुत स्वागत है। तीजे पासे जिहड़े कच्चे कर्मचारी यूनियन जिहड़ी हैगी है पनसब PRTC कॉन्ट्रैक्ट वर्कर यूनियन दे जिहड़े है आगू जनरल सैकटरी साडे नाल जुड़े हैं कुलदीप सिंह जी। कुलदीप सिंह जी थोड़ा बहुत बहुत स्वागत है। तो डिबेट नूं आपां शुरू करते हैं। सब तो पहला मेरा जिहड़ा सवाल हैगा पनसब PRTC वर्कर यूनियन दे जिहड़े हैगे जनरल सैकटरी कुलदीप सिंह जी नाल। कुलदीप सिंह जी कई बार मीटिंगां होईआं प्रशासन ने मीटिंगां तुहानूं दवाईआं मीटिंगां च हल नहीं होया 2 घंटे लई कल फिर दुबारा गेट बंद कीता गया सी। अगे की कुछ रणनीति की प्रशासन वालों आश्वासन दवाया गया ते अगे जथेबंदी वालों की रणनीति तैयार की गई है। ਸਾਡਾ ਜਿਹੜਾ ਸਰ ਜਿਹੜੀਆਂ ਹੈਗੀਆਂ ਸਾਡੀਆਂ ਮੰਗਾਂ ਵਾ ਤਕਰੀਬਨ ਸਾਡੀਆਂ 8-9 ਸਾਲ ਤੋਂ ਜਦੋਂ ਦੇ ਇਹਨੇ ਆਸੋਰਸ ਤੇ ਭਰਤੀ ਸ਼ੁਰੂ ਕੀਤੀ ਉਦੋਂ ਤੋਂ ਮੰਗਾਂ ਸਾਡੀਆਂ ਜਿਹੜੀਆਂ ਰੈਗੂਲਰ ਦੀਆਂ ਮੰਗਾਂ ਸਾਡੀਆਂ ਜਿਹੜੀਆਂ ਉਹ ਚੱਲੀਆਂ ਆ ਰਹੀਆਂ ਵੀ ਇਹਨਾਂ ਜਿਹੜੇ ਕੰਟਰੈਕਟ ਤੇ ਆਸੋਰਸ ਤੇ ਜਿੰਨੇ ਭਰਤੀ ਕੀਤੇ ਗਏ ਉਹ ਔਰ ਚੈਨਲ ਰਾਹੀਂ ਭਰਤੀ ਕੀਤੇ ਗਏ ਆ ਜਿਹੜੇ ਕਿ ਇਹਨਾਂ ਨੇ ਜਿਹੜੇ ਸਾਡੇ ਜਨਰਲ ਮੈਨੇਜਰ ਆ ਜਾਂ ਉਹਨਾਂ ਦੇ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਜਾਂਦੀ ਆ ਸਾਡੇ ਅਦਾਰੇ ਵੱਲੋਂ ਉਹਨਾਂ ਦੇ ਥਰੂ ਭਰਤੀ ਹੋਏ ਆ। ਪਰ ਇਹ ਜਿਹੜੀਆਂ ਇਹਨਾਂ ਨੇ ਇੱਕ ਕਿਨਾਰਾ ਕਰ ਲਿਆ ਪੰਜਾਬ ਸਰਕਾਰ ਨੇ ਵੀ ਇਹਨਾਂ ਨੂੰ ਆਊਟਸੋਰਸ ਦਾ ਸਾਡੇ ਕੋਈ ਮੋਟਿਵ ਹੀ ਹੈ ਨੀ ਗਾ। ਆਊਟਸੋਰਸ ਤੇ ਭਰਤੀ ਕੀਤੀ ਹੋਈ ਆ ਕੋਈ ਵੀ ਮੰਗਣੀ ਹੋਈ ਆ ਸੈਲਰੀ ਦੀ ਆ ਤਨਖਾਹ ਦੀ ਕਿਉਂਕਿ ਜਿਹੜੀਆਂ ਨਿਗੂਣੀਆਂ ਤਨਖਾਹਾਂ ਵਾ ਤਕਰੀਬਨ ਲਾ ਲਓ ਵੀ 10,000 ਰੁਪਏ ਇੱਕ ਡਰਾਈਵਰ ਦੀ ਤਨਖਾਹ ਵਾ ਤੇ 9,700-9,800 प्रदर्शन होए हैं बस स्टैंड दे गेट भी बंद होए हैं यानी कि रोड पूरा ब्लॉक हो गया सी। की लगता मीटिंग करवाई मीटिंग अज हल क्यों नहीं निकल रहा। देखो मीटिंग्स होंदियां ने कई बार कोई ना कोई इशू आ जांदा है जिदे करके हल नहीं हो पांदा। पर हुण जिवें कि साडे नवें मुख्यमंत्री सरदार चरणजीत सिंह चन्नी जी आए ने उन्होंने आउण साल सब तो पहला मुलाजम जथेबंदियां नूं बेनती कीती सी कि तुसी सारे अपने काम ते जाओ वन बाय वन करके तुहाडे सारे मसलियां नूं हल कीता जाएगा कच्चे मुलाजमां नूं पक्के कीता जाएगा और उन्हां दीआं सारीआं डिमांड्स नूं सुन के उन्हां दे हल कढे जाणगे। तो एक बार अज साडा मंत्री मंडल मंत्रियां सौ चक लैन साडा सिस्टम गवर्नमेंट न्यू सिस्टम पूरा ओवरहॉलिंग होई आ तो हो जावे। उस तों बाद तुसीं वेखोगे भी सारे वर्गां दे जिन्ने भी इंपलॉईज डिस्टर्ब ने या अनसैटिस्फाइड ने साडी गवर्नमेंट एक एक करके सारिआं नूं बुला के सारे देखो हर चीज 100% सैटिस्फैक्शन नहीं होंदी पर कंसेंसस बन जांदा है। तो साडी कोशिश होएगी कि विन विन सिचुएशन गवर्नमेंट दे एक्सचेकर ते भी बहुत ज्यादा बोझ ना पवे क्योंकि ऑलरेडी आपां नूं पता है 3 लाख करोड़ दा कर्जा है पंजाब ते पर अपने मुलाजमां कोशिश होएगी सिलसिलावार एक एक जथेबंदी नू डिफरेंट टीचर्स यूनियन नू PRTC वर्कर्स नू सारयां नू मिला के वी विल ट्राई ਸਾਰਿਆਂ ਦੀ ਮੁਸ਼ਕਿਲਾਂ ਨੂੰ ਸੁਣ ਕੇ ਸਾਰਿਆਂ ਦਾ ਸਮਾਧਾਨ ਕੱਢਿਆ ਜਾਵੇ ਤਾਂ ਜੋ ਸਾਰਿਆਂ ਨੂੰ
ਸੈਟੀਸਫੈਕਸ਼ਨ ਔਰ ਜੋ ਵੀ ਕਿਸੇ ਨਾਲ ਵੀ ਜੇ ਵਿਤਕਰਾ ਹੋਇਆ ਜਾਂ ਘੱਟ ਸੈਲਰੀ ਹੈ ਤਾਂ ਸਾਰੇ ਇਸ਼ੂ ਨੂੰ ਸਾਰਟ ਆਊਟ ਕੀਤਾ ਜਾਵੇ ਵਨ ਬਾਏ ਵਨ, ਪਰ ਉਹਦੇ ਲਈ ਥੋੜਾ ਜਿਹਾ ਸਮਾਂ ਲੱਗੇਗਾ। ਤੇ ਬਸ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਥੋੜੀ ਜਿਹੀ ਹੋਰ ਪੇਸ਼ੈਂਟਸ ਔਰ ਵਨ ਬਾਏ ਵਨ ਵੀ ਅਸੀਂ ਸਾਰੇ ਲੈ ਕੇ ਸਾਰੇ ਆਹ ਮਸਲਿਆਂ ਦਾ ਹੱਲ ਕਰਨਾ ਜੀ। ਆਰ ਪੀ ਐਸ ਮਲਹੋਤਰਾ ਜੀ ਗੱਲ ਕਰੀਏ, ਕਿਤੇ ਨਾ ਕਿਤੇ ਹਰ ਵਾਰ ਮੀਟਿੰਗਾਂ ਹੁੰਦੀਆਂ ਸਰ, ਮੀਟਿੰਗਾਂ 'ਚ ਹੱਲ ਨਹੀਂ ਹੋਇਆ ਫਿਰ ਦੁਬਾਰਾ ਜਿਹੜਾ ਗੇਟ ਬੰਦ ਕਰ ਦਿੱਤਾ ਜਾਂਦਾ, ਜਿਹਦੇ ਚੱਲਦੇ ਹੋਏ ਆਮ ਜਨਤਾ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈਂਦਾ ਹੈ। ਕੀ ਲੱਗਦਾ ਹੈ ਵੀ ਜਿਹੜਾ ਆਸ਼ਵਾਸਨ ਦਿੰਦੇ ਆ ਉਹ ਆਸ਼ਵਾਸਨ 'ਚ ਜਾਂ ਹੱਲ ਨਹੀਂ ਨਿਕਲਦਾ ਤਾਂ ਮਜਬੂਰੀ 'ਚ ਜੇ ਗੱਲ ਕਰੀਏ ਤਾਂ ਰਸਤਾ ਕੋਈ ਬਚਦਾ ਹੀ ਨਹੀਂ ਕੱਚੇ ਕਰਮਚਾਰੀਆਂ ਕੋਲੋਂ, ਰੋਸ ਪ੍ਰਦਰਸ਼ਨ ਤੋਂ ਸਿਵਾ, ਆਪਣੀ ਆਵਾਜ਼ ਪਹੁੰਚਾਉਣ ਤੋਂ ਸਿਵਾ ਸਰਕਾਰ ਕੋਲ ਕੱਚੇ ਕਰਮਚਾਰੀ ਕੋਲ ਕੋਈ ਹੋਰ ਰਸਤਾ ਨਹੀਂ ਚੱਲਦਾ। ਦੇਖੋ ਅਵਿਨਾਸ਼ ਜੀ, ਇਹ ਸਮੱਸਿਆ ਜਿਹੜੀ ਹੈ ਇਹ ਸਿਰਫ ਪੀ ਆਰ ਟੀ ਸੀ ਦੇ ਮੁਲਾਜ਼ਮਾਂ ਦੀ ਨਹੀਂ ਹੈ, ਅੱਜ ਹਰ ਸਰਕਾਰੀ ਮਹਿਕਮੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਜਿਹੜੇ ਨੇ ਉਹ ਆਊਟਸੋਰਸਿੰਗ ਦੇ ਥਰੂ ਲੱਗੇ ਨੇ, ਉਹ ਸਾਰਿਆਂ ਦੀ ਇਹ ਸਮੱਸਿਆ ਹੈਗੀ ਹੈ। ਉਹਨਾਂ ਦੀ ਸਾਰਿਆਂ ਦੀ ਜ਼ਿੰਦਗੀ ਨੂੰ ਰੋਲ ਕੇ ਰੱਖਤਾ ਹੈ ਸਾਡੀਆਂ ਪਿਛਲੀਆਂ ਦੋ ਸਰਕਾਰਾਂ ਨੇ। ਜੇ ਆਪਾਂ ਦੇਖੀਏ ਕਿ ਅੱਜ ਤੋਂ 20-25 ਸਾਲ ਪਹਿਲਾਂ ਜਿਹੜੇ ਮੁਲਾਜ਼ਮ ਭਰਤੀ ਹੋਏ ਸੀ ਕਲਾਸ ਸੀ ਜਾਂ ਕਲਾਸ ਡੀ ਵਿੱਚ ਜਾਂ ਡਰਾਈਵਰ ਕੰਡਕਟਰ ਹੀ ਆਪਾਂ ਦੇਖ ਲਈਏ, ਅੱਜ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ 50-60 ਹਜ਼ਾਰ ਰੁਪਏ ਨੇ, ਤੇ ਉਸ ਤੋਂ ਬਾਅਦ ਜਿਹੜੇ ਰਿਟਾਇਰ ਹੋ ਗਏ ਨੇ ਉਹਨਾਂ ਦੀਆਂ ਪੈਨਸ਼ਨਾਂ 25-30 ਹਜ਼ਾਰ ਰੁਪਏ ਨੇ, ਤੇ ਇਹ ਵਿਚਾਰੇ ਜਿਹੜੇ ਅੱਜ ਮਿਹਨਤ ਕਰ ਰਹੇ ਨੇ ਜਿਹੜੇ ਕੰਮ ਕਰ ਰਹੇ ਨੇ ਇਹਨਾਂ ਦੀ ਤਨਖਾਹ ਹੀ 10 ਹਜ਼ਾਰ ਹੈ, ਪੈਨਸ਼ਨ ਤਾਂ ਤੁਸੀਂ ਭੁੱਲ ਹੀ ਜਾਓ। ਸੋ ਇਹ ਜਿਹੜੇ ਅੱਜ ਦੇ ਸਾਡੇ ਨੌਜਵਾਨ ਨੌਕਰੀ ਕਰ ਰਹੇ ਨੇ ਸਰਕਾਰੀ ਮਹਿਕਮੇ ਜਿਨ੍ਹਾਂ ਦੇ ਸਿਰ ਤੇ ਚੱਲ ਰਹੇ ਨੇ, ਇਹਨਾਂ ਦੇ ਜੀਵਨ ਪੱਧਰ ਨੂੰ ਇਹਨਾਂ ਥੱਲੇ ਗਿਰਾਉਣ ਲਈ ਜ਼ਿੰਮੇਵਾਰ ਕਿਹੜੀਆਂ ਕੌਣ ਹੈਗਾ? ਸਾਫ਼ ਤੌਰ ਤੇ ਸਾਡੀਆਂ ਸਰਕਾਰਾਂ ਨੇ, ਪਹਿਲਾਂ ਅਕਾਲੀ ਸਰਕਾਰ ਜਿਹੜੀ 10 ਸਾਲ ਰਹੀ ਹੈ ਔਰ ਹੁਣ ਕਾਂਗਰਸ ਸਰਕਾਰ ਜਿਹੜੀ ਪਿਛਲੇ 4.5 ਸਾਲ ਤੋਂ ਚੱਲ ਰਹੀ ਹੈ। ਸੋ ਇਹ ਦੋ ਸਰਕਾਰਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰੀ ਨਾਲ ਕੰਮ ਕੀਤਾ ਔਰ ਆਮ ਲੋਕਾਂ ਨੂੰ ਬਿਲਕੁਲ ਰੋਲ ਕੇ ਰੱਖਤਾ ਹੈ ਤਾਂ ਕਿ ਆਮ ਲੋਕ ਜਿਹੜੇ ਆ ਉਹ ਉੱਠ ਹੀ ਨਾ ਸਕਣ, ਕੋਈ ਗੱਲਬਾਤ ਹੀ ਨਾ ਕਰ ਸਕਣ। ਤੁਸੀਂ ਦੇਖੋ ਕਿ ਨਿਗੂਣੀਆਂ ਤਨਖਾਹਾਂ ਹੈਗੀਆਂ, ਘਰ ਦਾ ਇੱਕ ਬੰਦਾ ਬਿਮਾਰ ਹੋ ਜਾਏ ਤੁਹਾਡੇ ਜੇਬ ਖਾਲੀ ਹੋ ਜਾਂਦੀ, ਫਿਰ ਤੁਸੀਂ ਕੋਈ ਮੁੱਦਾ ਨਹੀਂ ਚੱਕ ਸਕਦੇ, ਕੋਈ ਹੱਕ ਨਹੀਂ ਹੈ ਇਹਨਾਂ ਦੇ ਕੋਲ, ਕੋਈ ਜ਼ਰਾ ਜਿਹਾ ਬੋਲੇ ਲੱਤ ਮਾਰ ਕੇ ਕੱਢ ਦਿੰਦੇ। ਸੋ ਇਹ ਦੋਨੋਂ ਸਰਕਾਰਾਂ ਨੇ ਇੱਕ ਸਾਜਿਸ਼ ਦੇ ਤਹਿਤ ਜਿਹੜਾ ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਰੋਲ ਕੇ ਰੱਖਤੀ ਹੈ। ਤੇ ਨਾਲ ਹੀ ਮੈਂ ਇੱਥੇ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ, ਕਹਿੰਦੇ ਨੇ ਜਿਸ ਦੇਸ਼ ਕਾ ਰਾਜਾ ਹੋ ਵਪਾਰੀ ਉਸ ਦੇਸ਼ ਕੀ ਜਨਤਾ ਬਣੇ ਭਿਖਾਰੀ। ਇਹ ਅਕਾਲੀ ਸਰਕਾਰ ਦੇ ਸਮੇਂ ਸੁਖਬੀਰ ਸਿੰਘ ਬਾਦਲ ਨੇ ਆਪਣੀ ਟਰਾਂਸਪੋਰਟ ਜਿਹੜੀ ਆ ਉਹ ਪਾ ਲਈ ਪੈਰਲਲ ਪ੍ਰਾਈਵੇਟ ਟਰਾਂਸਪੋਰਟ, ਉਸ ਟਾਈਮ ਕਰੀਬ 150 ਬੱਸਾਂ ਸੀਗੀਆਂ। ਅੱਜ ਦੀ ਡੇਟ 'ਚ ਬਾਦਲ ਸਾਹਿਬ ਨੇ ਇਹਨਾਂ ਤੇ ਐਕਸ਼ਨ ਤਾਂ ਕੀ ਲੈਣਾ ਸੀ, ਹੁਣ ਇਹਨਾਂ ਦੀਆਂ ਬੱਸਾਂ ਵੱਧ ਕੇ ਕਰੀਬ 350 ਦੇ ਕਰੀਬ ਹੋ ਗਈਆਂ ਨੇ ਔਰ ਇੱਕ ਬੱਸ ਜਿਹੜੀ ਹੈ 4 ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਕਰਦੀ ਹੈ। ਸੋ ਤੁਸੀਂ ਦੇਖੋ ਜੇ 250 ਬੱਸਾਂ ਉਹਨਾਂ ਦੀਆਂ ਹੈਗੀਆਂ ਤਾਂ 1000 ਪਰਿਵਾਰਾਂ ਦੀ ਰੋਟੀ ਤਾਂ ਉਹ ਆਪ ਖਾ ਰਿਹਾ। ਸੋ ਇਹ ਜਿਹੜਾ ਟਰਾਂਸਪੋਰਟ ਮਾਫੀਆ ਪੰਜਾਬ ਵਿੱਚ ਚੱਲ ਰਿਹਾ, ਕੱਲਾ ਸੁਖਬੀਰ ਬਾਦਲ ਨਹੀਂ, ਹੋਰ ਬਹੁਤ ਸਾਰੇ ਅਕਾਲੀ ਮੰਤਰੀ MLAs ਨੇ, ਬਹੁਤ ਸਾਰੇ ਕਾਂਗਰਸ ਦੇ MLAs ਨੇ, ਇਹਨਾਂ ਨੇ ਜਿਹੜਾ ਟਰਾਂਸਪੋਰਟ ਮਾਫੀਆ ਚਲਾਇਆ ਹੋਇਆ ਹੈ, ਉਹਨਾਂ ਨੇ ਸਾਰਾ ਸਿਸਟਮ ਹਾਈਜੈਕ ਕੀਤਾ ਹੋਇਆ ਹੈ, ਜਿਹਦੇ ਨਾਲ ਜਿਹੜੇ ਪ੍ਰੋਫਿਟੇਬਲ ਟਾਈਮਸ ਨੇ, ਪ੍ਰੋਫਿਟੇਬਲ ਰੂਟਸ ਨੇ, ਉਹ ਇਹਨਾਂ ਦੀਆਂ ਬੱਸਾਂ ਨੂੰ ਮਿਲਦੇ ਨੇ। ਜਿਹੜੀ ਟਰਾਂਸਪੋਰਟ ਦੀਆਂ ਬੱਸਾਂ ਹੈਗੀਆਂ ਉਹਨਾਂ ਨੂੰ ਰੂਟਸ ਨਹੀਂ ਮਿਲਦੇ, ਉਹ ਟਾਈਮਸ ਨਹੀਂ ਮਿਲਦੇ, ਫਿਰ ਇਹਨਾਂ ਤੇ ਰਿਸਟ੍ਰਿਕਸ਼ਨ ਬੜੀਆਂ ਹੁੰਦੀਆਂ ਨੇ, ਉਹ ਤਾਂ ਰਸਤੇ ਜਾਂਦੇ ਜਿੱਥੇ ਮਰਜ਼ੀ ਖੜੀ ਕਰ ਲੈਂਦੇ ਨੇ, ਸਵਾਰੀ ਚੱਕ ਲੈਂਦੇ ਨੇ, ਇਹਨਾਂ ਦੇ ਰਿਸਟ੍ਰਿਕਸ਼ਨ ਹੈ ਕਿ ਬਈ ਤੁਸੀਂ ਪੁਆਇੰਟ ਟੂ ਪੁਆਇੰਟ ਜਾਣਾ ਹੈਗਾ। ਸੋ ਇੱਕ ਤਰੀਕੇ ਨਾਲ ਇੱਕ ਪੂਰੀ ਤਰੀਕੇ ਨਾਲ ਰਚੀ ਮਿਚੀ ਸਾਜਿਸ਼ ਹੈ ਕਿ ਬਈ ਸਾਰਾ ਦਾ ਸਾਰਾ ਸਿਸਟਮ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਹੱਕ ਵਿੱਚ ਕਰਕੇ ਇਹ ਮਾਫੀਆ ਚਲਾ ਕੇ ਉਹਨਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ, ਉਹਨਾਂ ਦੇ ਖਜ਼ਾਨੇ ਭਰੇ ਜਾ ਰਹੇ ਹੈ ਔਰ ਜਿਹੜੇ ਸਟੇਟ ਟਰਾਂਸਪੋਰਟ ਹੈ ਉਹਨੂੰ ਬਿਲਕੁਲ ਕੰਗਾਲ ਕੀਤਾ ਜਾ ਰਿਹਾ। ਔਰ ਜਦੋਂ ਕੰਗਾਲ ਹੋ ਜਾਏਗੀ ਤਾਂ ਕਿੱਥੋਂ ਤਨਖਾਹ ਦੇਏਗੀ, ਕਿੱਥੋਂ ਇਹਨਾਂ ਨੂੰ ਹੋਰ ਫੈਸਿਲਿਟੀਜ਼ ਦੇਏਗੀ? ਇੱਕ ਤਾਂ ਨੀਯਤ ਮਾੜੀ ਹੈ ਕਿ ਬਈ ਉਹਨਾਂ ਨੇ ਸੇਵਾ ਨਹੀਂ ਕਰਨੀ, ਸਮਾਜ ਦਾ ਪਾਲਣ ਪੋਸ਼ਣ ਨਹੀਂ ਕਰਨਾ, ਸਮਾਜ ਨੂੰ ਲੁੱਟਣਾ ਹੈ। ਦੂਸਰਾ ਝੂਠੇ ਵਾਅਦੇ ਕਰਨ ਤੋਂ ਇਹ ਬਿਲਕੁਲ ਗੁਰੇਜ਼ ਨਹੀਂ ਕਰਦੇ, ਅੱਖਾਂ ਬੰਦ ਕਰਕੇ, ਕਿਉਂਕਿ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਗੁਟਕਾ ਸਾਹਿਬ ਦਾ
गुटका साहब हाथ में चुके सौ खा ली जी है बाद विच मुकर के यानी कि एहो जे गैर जिम्मेवार जिहड़े लीडर है जदों तक साडे उत्ते राज करनगे समाज का यही हाल रहेगा। सो यह समा आ गया हुण साडा समाज जिहड़ा संभल जावे पछाण जावे कि भी किहो जे लोग जिहड़े है उन्हां नूं उपर लियाणा चाहीदा है कौन लोग जिहड़े है सचमुच लोगों की सेवा करना चाहते हैं लोगों की जिंदगी नूं सुधारना चाहते हैं ये बड़ा वड्डा सवाल है साडे समाज दा। ठीक ठीक है सर कुलदीप सिंह जी गल करिए अगे की कुछ रणनीति जी है यूनियन वालों तैयार की गई एक तुसी बड़ा ऐलान किया 11-12 का वह की ऐलान सी ताकि आम पब्लिक जी है परेशान ना हो सके सर वो की ऐलान किया गया सी सर जिहड़ा ऐलान सी साडे जथेबंदी वालों तकरीबन जी अभी पिछले 6 तरीक की साडी अणमिथे समय की जी हड़ताल सी उहदा भी नोटिफिकेशन सी जिहड़ा सीगा जिहड़ा मंग पत्र सीगा पंजाब सरकार नूं 40 दिन पहलों दित्ता सी क्योंकि जे जनता परेशान होंगी असं पहलों भी कहने भी असं जनता को परेशान करना कोई साडा मंतव नहीं है कोई साडा शौक नहीं है असं ओहदे लई माफी चाहते हैं पंजाब सरकार अपना पंजाब की जनता तो भी साडे करके उन्होंने परेशानियां आदि पर असं भी उन्होंने परिवारों चो आए हुए हैं साढ़े भी जो परिवारों के बोझ पेंदे सानू भी बड़िया चीजा सोचनिया पैदा भी तनखाह ना साडा काम नहीं चलता जिहड़ी अगली साडी रणनीति है ये वास्ते भी असं 5 तरीक नूं साडी जिहड़ी सी ਐਮਰਜੈਂਸੀ ਮੀਟਿੰਗ ਬੁਲਾਈ ਗਈ ਸੀ ਪੰਜਾਬ ਰੋਡਵੇਜ ਤੇ PRTC ਦੀ ਜਿਹਦੇ ਵਿੱਚ ਸਾਡੇ ਸਟੇਟ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਸਾਰੇ ਸ਼ਾਮਿਲ ਹੋਏ ਸੀ ਔਰ ਉਹਦੇ ਵਿੱਚ ਫੈਸਲੇ ਲਏ ਗਏ ਆ ਕਿ ਜਿਹੜੀ 11 ਤਰੀਕ ਤੋਂ ਆ ਅਗਰ ਸਾਡੀਆਂ ਮੰਗਾਂ ਜਾਂ ਨਹੀਂ ਹੱਲ ਹੁੰਦਾ ਹੈਗਾ ਸਾਡੀ ਜਿਹੜੀ ਨਵੀਂ ਸਰਕਾਰ ਆਈ ਹੈ ਪੰਜਾਬ ਸਰਕਾਰ ਆਪਾਂ ਨਵੀਂ ਕਹਿ ਸਕਦੇ ਹਾਂ ਪਾਰਟੀ ਉਹੀ ਹੈ ਪਰ ਸਰਕਾਰ जी अमृत गिल जी गल करिए कितने कितने एक बड़ा ऐलान जिहड़ा 11-12 तरीक का जिहड़ा है फिर दोबारा ऐलान किया गया जथेबंदी वालों जे इन्हां दी मंग ना मन्नेगी रेगुलर भर्ती ना किया गया तो हड़ताल से चले जाएंगे तो कितने कितने आम जनता भी जिहड़ी परेशान होएगी कि लगता नहीं है सरकार इन्हां नूं बिठा के गलबात करे कोई आश्वासन मजबूती का देवे ताकि आम जनता नूं परेशानी का सामना ना करना पवे तो दूजे पासे डिस्कशन करके हजे 11-12 तरीक दूर है ते मैं पूरी उम्मीद कर दी हां उस तो पहला ही रोडवेज या PRTC जथेबंदियां नूं इन्हां दे लीडर्स नूं बुला के सरकार ਸਾਡੀ ਗਵਰਨਮੈਂਟ ਬੁਲਾ ਕੇ ਬਿਠਾ ਕੇ ਕੰਸੈਂਸਸ ਦੇ ਉੱਤੇ ਵੀ ਵਿਨ ਵਿਨ ਸਿਚੁਏਸ਼ਨ ਹੋਵੇ ਸਾਰਿਆਂ ਦੀਆਂ ਮੰਗਾਂ ਵੀ ਪੂਰੀਆਂ ਹੋ ਜਾਣ ਤੇ ਸਰਕਾਰ ਦਾ ਪਹਿਲੂ ਵੀ ਰੱਖਿਆ ਜਾਵੇ ਅਸੀਂ ਕੋਸ਼ਿਸ਼ ਕਰਕੇ ਇਸ ਹੜਤਾਲ ਨੂੰ ਸਰ ਦੇਖੋ ਪਹਿਲਾਂ ਸਿਸਟਮ ਹੁਣ ਜੇ ਮੈਂ ਗੱਲ ਕਰਾਂ ਪਹਿਲਾਂ ਵੀ ਅਸੀਂ ਸਾਰੇ ਆਪਦੇ ਵਾਅਦੇ 80% ਤੋਂ ਜ਼ਿਆਦਾ ਵਾਅਦੇ ਪੂਰੇ ਕੀਤੇ ਨੇ ਇਸ ਇਹ ਨਹੀਂ ਹੈ ਕਿ ਗਵਰਨਮੈਂਟ ਨੇ ਵਰਕ ਨਹੀਂ ਕੀਤਾ ਐਜੂਕੇਸ਼ਨ ਸੈਕਟਰ ਦੇ ਵਿੱਚ ਪੰਜਾਬ ਪੂਰੀ ਉਹ ਵਾਅਦਿਆਂ ਦਾ ਕਿੱਥੇ ਗਏ ਉਹ ਵਾਅਦੇ ਜੀ ਜੀ ਅਮ੍ਰਿਤ ਗਿੱਲ ਜੀ अमृत गिल जी आवाज आ रही है चलो RPS मल्होत्रा जी तो आप जवाब लेने हैं मल्होत्रा सर गल करिए एक बड़ा ऐलान फिर दोबारा किया 11-12 का फिर हड़ताल से चले आएंगे कितने कितने आम जनता नूं काफी परेशानियों का जिहड़ा सामना करना पैंदा हड़ताल से चले आने रोड जाम होए ने आन जान की दिक्कत भी है ते बसां दे करके भी आम जनता नूं भी परेशानियों का जिहड़ा सामना करना पैंदा अविनाश जी देखो ये ठीक है बसा करके जड़ा है आम जनता नूं परेशानी का सामना करना पैंदा है पर असीं ये भी देखना है कि जिहड़े ड्राइवर लोग ने या कंडक्टर ने यह भी साडे समाज का हिस्सा ने होर जिहड़े वर्गों के लोग जिहड़े धरने प्रदर्शन कर रहे ने यह भी साडे समाज का हिस्सा ने अज जे वह तकलीफ विच ने अज जे वह परेशानी विच ने जे ये जिहड़ा है परेशानी हल ना की गई इस वड्डी समस्या का हल ना कढ़िया गया तो कल नूं
ਸਾਡੇ ਬੱਚੇ ਵੀ ਇਹਨਾਂ ਪਰੇਸ਼ਾਨੀਆਂ ਵਿੱਚ ਘਿਰ ਜਾਣਗੇ, ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨ ਹੈਗੀਆਂ, ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਹੈ ਉਹ ਵੀ ਇਹ ਪਰੇਸ਼ਾਨੀਆਂ ਝੇਲਣਗੀਆਂ। ਔਰ ਇਹ ਪਰੇਸ਼ਾਨੀਆਂ ਕੋਈ ਛੋਟੀਆਂ ਮੋਟੀਆਂ ਨਹੀਂ ਹੈ, ਬਹੁਤ ਹੀ ਵੱਡੀਆਂ ਪਰੇਸ਼ਾਨੀਆਂ ਨੇ। ਅੱਜ 10,000 ਰੁਪਏ ਵਿੱਚ ਕਿਸਦਾ ਘਰ ਚੱਲਦਾ? ਮਹਾਰਾਜਾ ਸਾਹਿਬ ਕਿਧਰੇ ਚਾਹ ਪੀਣ ਜਾਣ ਤੇ ਉੱਥੇ 10,000 ਰੁਪਇਆ ਲੱਗ ਜਾਂਦਾ ਹੈ, ਬਾਦਲ ਸਾਹਿਬ ਕਿਧਰੇ ਚਾਹ ਪੀਣ ਜਾਣ ਤੇ ਉੱਥੇ 10,000 ਰੁਪਇਆ ਲੱਗ ਜਾਂਦਾ ਹੋਏਗਾ। ਇਹ ਸਾਨੂੰ ਸਾਰੇ ਸਮਾਜ ਨੂੰ ਇਸ ਪ੍ਰਤੀ ਸੰਵੇਦਨਸ਼ੀਲ ਹੋਣਾ ਪੈਣਾ ਹੈ ਔਰ ਇਹਨਾਂ ਨੌਜਵਾਨਾਂ ਦੇ ਨਾਲ ਸਾਥ ਦੇਣਾ ਪੈਣਾ ਹੈ। ਕੋਈ ਗੱਲ ਨਹੀਂ ਜੇ ਸਾਨੂੰ ਦਿੱਕਤਾਂ ਸਹਿਣੀਆਂ ਪੈਂਦੀਆਂ, ਥੋੜੇ ਦਿਨਾਂ ਲਈ ਸਹਾਂਗੇ ਅਸੀਂ, ਪਰ ਸਮਾਜ ਦੇ ਲਈ ਇਹ ਜ਼ਰੂਰੀ ਹੈ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਕੱਢਿਆ ਜਾਏ ਔਰ ਸਮਾਜ ਨੂੰ ਇਹਨਾਂ ਨੌਜਵਾਨਾਂ ਦੇ ਨਾਲ ਖੜੇ ਹੋਣਾ ਚਾਹੀਦਾ। ਜੀ ਕੁਲਦੀਪ ਸਿੰਘ ਜੀ, ਆਵਾਜ਼ ਕੱਟ ਗਈ ਸੀ ਲੱਗਦਾ ਟੈਕਨੀਕਲ ਪ੍ਰੋਬਲਮ ਕਰਕੇ, ਗੱਲ ਵਿੱਚ ਹੀ ਰਹਿ ਗਈ ਸੀ। ਉਹ 11-12 ਤਰੀਕ ਦਾ ਜਿਹੜਾ ਐਲਾਨ ਹੈ ਉਹ ਕੀ ਐਲਾਨ ਹੈ, ਤਾਂ ਕਿ ਆਮ ਜਨਤਾ ਨੂੰ ਪਤਾ ਲੱਗ ਜਾਵੇ ਵੀ ਕਿਤੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ ਸਰ, ਜਿਹੜੀ 11-12 ਤਰੀਕ ਦੀ ਹੈ ਸਾਡੀ, 11 ਤੋਂ ਸਾਨੂੰ ਸਾਡੀ ਮੀਟਿੰਗ ਹੋਈ ਸੀਗੀ ਆਪਣਾ 23 ਤਰੀਕ ਨੂੰ ਚੰਡੀਗੜ੍ਹ ਵਿਖੇ, ਟਰਾਂਸਪੋਰਟ ਸੈਕਟਰੀ ਆ ਉਹਦੇ ਵਿੱਚ, MD PRT ਵੀ ਸੀ ਬੈਠੇ ਸੀਗੇ, ਪਨ ਬੱਸ ਦੇ ਡਾਇਰੈਕਟਰ ਬੈਠੇ ਸੀ ਉਹਦੇ ਵਿੱਚ। ਮੀਟਿੰਗ ਦੇ ਵਿੱਚ ਉਹਨਾਂ ਨੇ ਸਾਡੀ ਇੱਕ, ਜਦੋਂ ਕੈਪਟਨ ਸਰਕਾਰ ਨਾਲ ਸੰਦੀਪ ਜੀ ਸੀਗੇ ਆਪਣੇ, ਕੈਪਟਨ ਸੰਦੀਪ ਸੰਧੂ ਜੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਸਾਡੇ ਨਾਲ ਜਦੋਂ ਸਿਸਵਾ ਫਾਰਮ ਦਾ ਘਰਾਵ ਕੀਤਾ ਗਿਆ ਸੀਗਾ PRTC ਪਨਬੱਸ ਦੇ ਮੁਲਾਜ਼ਮਾਂ ਵੱਲੋਂ, ਤਨਖਾਹ ਦੇ ਵਿੱਚ ਵਾਧਾ ਦੀ ਗੱਲ ਹੋਈ ਸੀਗੀ ਕਿ 30% ਵਾਧਾ ਔਰ 5% ਹਰ ਸਾਲ ਵਾਧਾ ਕੀਤਾ ਜਾਇਆ ਕਰੂਗਾ। ਉਹ ਜਿਹੜਾ ਉਹ ਵਾਅਦਾ ਕੀਤਾ ਸੀ ਉਹ ਤੋਂ ਜਿਹੜੀ ਸਰਕਾਰ ਸੀ ਉਹ ਭੱਜਦੀ ਦੇਖ ਰਹੀ ਸੀਗੀ, ਜਿਹੜਾ ਸਾਨੂੰ ਦੁਆਰਾ ਇਹ ਐਲਾਨ ਕਰਨੇ ਪਏ ਆ, ਨਾ ਤਾਂ ਉਹਦਾ ਜਿਹੜੀ ਤਨਖਾਹ ਸੀ ਉਹਦਾ ਕੋਈ ਨੋਟੀਫਿਕੇਸ਼ਨ ਹਾਲੇ ਤੱਕ ਜਾਰੀ ਕੀਤਾ ਗਿਆ ਵਾ ਮਹਿਕਮਿਆਂ ਵੱਲੋਂ, ਸਾਡੇ ਦੋਵਾਂ ਮਹਿਕਮਿਆਂ ਵੱਲੋਂ, ਪਨਬੱਸ ਔਰ PRTC ਵੱਲੋਂ। ਉਸ ਕਰਕੇ ਮੀਟਿੰਗ ਹੋਈ ਸੀ, ਉਹਨਾਂ ਨੇ ਇਹ ਭਰੋਸਾ ਤਾਂ ਦਵਾਇਆ ਪਰ ਭਰੋਸੇ ਤਾਂ ਅੱਗੇ ਵੀ ਬਹੁਤ ਮਿਲਦੇ ਰਹੇ ਆ ਸਾਨੂੰ ਵੀ 10 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੋਈ ਨਾ ਕੋਈ ਹੱਲ ਕੱਢਾਂਗੇ। ਇਸੇ ਕਰਕੇ ਅਸੀਂ ਉਹਨਾਂ ਨੂੰ 10 ਤਰੀਕ ਦੀ ਜਿਹੜੀ ਸਾਡੀ ਅਣਮਿੱਥੇ ਸਮੇਂ ਦੀ ਜਿਹੜੀ 6 ਤਰੀਕ ਤੋਂ ਹੜਤਾਲ ਸ਼ੁਰੂ ਕੀਤੀ ਸੀ ਉਹ ਪੋਸਟਪੋਲ ਕੀਤੀ ਸੀਗੀ ਅਸੀਂ, 29 ਤੋਂ ਸਾਡੀ ਹੜਤਾਲ ਫੇਰ ਦੁਬਾਰਾ ਹੋਣੀ ਸੀਗੀ, ਪਰ ਉਹਨਾਂ ਨੇ ਸਾਡੇ ਤੋਂ ਟਾਈਮ ਲਿਆ ਵਾ 10 ਤਰੀਕ ਤੱਕ ਦਾ। 10 ਤਰੀਕ ਤੱਕ ਅਗਰ ਕੋਈ ਹੱਲ ਨਹੀਂ ਹੁੰਦਾ ਹੈਗਾ ਤਾਂ 11 ਤੋਂ ਲੈ ਕੇ 11, 12 ਔਰ 13 ਤਰੀਕ ਦੀ ਸਾਡੀ ਹੜਤਾਲ ਆ, 11 ਤਰੀਕ ਤੋਂ ਹੜਤਾਲ ਸਟਾਰਟ ਆ, 12 ਤਰੀਕ ਨੂੰ ਅਸੀਂ ਮੁੱਖ ਮੰਤਰੀ ਜਿਹੜੇ ਨਵੇਂ ਬਣੇ ਆ ਚਰਨਜੀਤ ਸਿੰਘ ਚੰਨੀ ਜੀ ਉਹਨਾਂ ਦੇ ਹਾਊਸ ਦਾ ਘਰਾਵ ਕਰਾਂਗੇ ਔਰ ਉੱਥੇ ਪੱਕਾ ਧਰਨਾ ਲਾਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਔਰ ਇਹ ਜਿਹੜਾ ਸੰਘਰਸ਼ ਆ ਇਹ ਹੋਰ ਵੀ ਤਿੱਖਾ ਹੋ ਸਕਦਾ ਅੱਗੇ। ਠੀਕ ਠੀਕ ਹੈ ਸਰ। ਅੰਮ੍ਰਿਤ ਗਿੱਲ ਜੀ, ਲੱਗਦਾ ਨਹੀਂ ਹੈ, ਚਲੋ ਮੁੱਖ ਮੰਤਰੀ ਦਾ ਬਦਲ ਗਏ, ਨਵੇਂ ਮੁੱਖ ਮੰਤਰੀ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਬਣ ਗਏ ਹੈਗੇ, ਲੱਗਦਾ ਨੀ ਬਿਠਾ ਕੇ ਇਹਨਾਂ ਨਾਲ ਗੱਲ ਕਰੀਏ ਤਾਂ ਨੌਬਤ ਹੀ ਨਾ ਆਵੇ ਹੜਤਾਲ ਦੀ, 10 ਤਰੀਕ ਦਾ ਟਾਈਮ ਹੈ, ਉਸ ਤੋਂ ਪਹਿਲਾਂ ਹੀ ਜਿਹੜਾ ਹੈ ਮਸਲਾ ਸੁਲਝਾ ਲਿਆ ਜਾਵੇ। ਲੱਗਦਾ ਸਰਕਾਰ ਦੇ ਵੱਲੋਂ ਮਸਲਾ ਸੁਲਝਾ ਲਿਆ ਜਾਊਗਾ? ਅੰਮ੍ਰਿਤ ਗਿੱਲ ਜੀ, ਅੰਮ੍ਰਿਤ ਗਿੱਲ ਜੀ ਆਵਾਜ਼ ਆ ਰਹੀ ਹੈ? ਸਰ ਇੱਥੇ ਇੱਕ ਗੱਲ ਹੋਰ ਆ, ਜੇ ਮੀਟਿੰਗ ਸੱਦ ਕੇ ਕੋਈ ਹੱਲ ਕਰਨਾ ਵਾ ਨਵੇਂ ਮੁੱਖ ਮੰਤਰੀ ਸਾਹਿਬ ਨੇ, ਪਰ ਉਹ ਮੀਟਿੰਗ ਬੁਲਾਉਂਦੇ ਕਿਉਂ ਨਹੀਂ ਹੈਗੇ? ਹਾਲੇ ਤੱਕ ਕੋਈ ਸਾਨੂੰ ਕੋਈ ਨੋਟੀਫਿਕੇਸ਼ਨ, ਕੋਈ ਮੀਟਿੰਗ ਦਾ ਸੱਦਾ ਕੁਛ ਹਾਲੇ ਤੱਕ ਨਹੀਂ ਦਿੱਤਾ ਹੈਗਾ। ਇਹ ਪੁਰਾਣੀ ਸਰਕਾਰ ਵਾਲੇ, ਮੈਨੂੰ ਲੱਗਦਾ ਵੀ ਉਹਨਾਂ ਦੇ ਜਿਹੜੇ ਹਾਲਾਤ ਸੀ ਉਹੀ ਦੁਬਾਰਾ ਆਉਂਦੇ ਜਾਂਦੇ ਆ, ਜਿੰਨਾ ਚਿਰ ਰੋਡ ਜਾਮ ਨਹੀਂ ਹੁੰਦੇ ਹੈਗੇ ਉਹਨਾਂ ਚਿਰ ਅਸੀਂ ਕੁਛ ਨਹੀਂ ਕਰਨਾ ਹੈਗਾ, ਉਹਨਾਂ ਚਿਰ ਇਹ ਧੱਕੇ ਖਾਈ ਜਾਣ ਜਿੱਦਾਂ ਮਰਜ਼ੀ ਆ, ਕਿਉਂਕਿ ਜਿਹੜਾ ਸਾਡਾ ਇੱਕ ਅਦਾਰਾ ਵਾ ਇਹ ਆਪਦਾ ਪ੍ਰੋਫਿਟ ਆਪ ਕਮਾਉਂਦਾ ਜੀ, ਕਿਉਂਕਿ ਹਰ ਇੱਕ ਪੱਖੋਂ ਜੇ ਸਰਕਾਰ ਤੇ ਬੋਝ ਪੈਣ ਦੀ ਗੱਲ ਕਰਦੇ ਆ, ਅੰਮ੍ਰਿਤ ਜੀ ਕਹਿ ਰਹੇ ਸੀਗੇ ਵੀ ਸਰਕਾਰ ਤੇ ਬੋਝ ਨਾ ਪਵੇ, ਜਦੋਂ ਇਹ ਵਾਅਦੇ ਕਰਨ ਆਉਂਦੇ ਆ ਸਰਕਾਰਾਂ ਇਹ ਵਾਅਦੇ ਕਰਦੀਆਂ ਵਾ, ਉਦੋਂ ਬੋਝ ਕਿਉਂ ਨੀ ਦੇਖਦਾ ਹੁੰਦਾ ਸਰਕਾਰਾਂ ਨੂੰ ਜਾਂ ਆਪਣੇ ਵਿੱਤ ਮੰਤਰੀ ਜਿੰਨੇ ਵੀ ਹੁੰਦੇ ਉਹਨਾਂ ਨੂੰ ਇਹ ਵਾਅਦੇ ਕਿਉਂ ਨੀ ਦੇਖਦੇ ਹੈਗੇ? ਵਾਅਦੇ ਕਰਨ ਤੋਂ ਪਹਿਲਾਂ ਵੀ ਸਰਕਾਰ ਤੇ ਬੋਝ ਵੀ ਪੈਣਾ, ਘਰ ਘਰ ਨੌਕਰੀਆਂ ਦੇਣ ਦੇ ਵਾਅਦੇ ਦੇ ਦਿੰਦੇ ਆ, ਪਰ ਜਿਹੜੀਆਂ ਨੌਕਰੀਆਂ ਹੈਗੀਆਂ ਵਾ ਉਹਨਾਂ ਨੂੰ ਵੀ ਖੋਹੀਆਂ ਜਾ ਰਹੀਆਂ ਅੱਜ ਨੌਕਰੀਆਂ ਉਹ। ਚਲੋ ਸਮੇਂ ਦੀ ਘਾਟ ਹੈ, ਲਾਸਟ ਰਿਐਕਸ਼ਨ ਲਈ ਜੀ ਅੰਮ੍ਰਿਤਪਾਲ ਅੰਮ੍ਰਿਤ ਗਿੱਲ ਤੋਂ। ਅੰਮ੍ਰਿਤ ਗਿੱਲ ਜੀ, ਗੱਲ ਕਰੀਏ, ਲੱਗਦਾ ਵੀ 10 ਤਰੀਕ ਤੋਂ ਪਹਿਲਾਂ ਮਸਲਾ ਸੁਲਝਾ ਲਿਆ ਜਾਊਗਾ? ਹਾਂਜੀ ਅਵਿਨਾਸ਼ ਜੀ, ਮੈਂ ਇੱਕ ਲਾਸਟ ਗੱਲ ਕਹਿਣੀ ਚਾਹੁੰਦਾ। ਜੀ ਜੀ ਹਾਂਜੀ ਅਵਿਨਾਸ਼ ਜੀ, ਦੇਖੋ ਚਲੋ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹਨਾਂ ਵੀਰਾਂ ਦੀ ਜਿਹੜੀ ਸਮੱਸਿਆ ਹੈਗੀ ਆ ਉਹ ਛੇਤੀ ਤੋਂ ਛੇਤੀ ਹੱਲ ਹੋਵੇ, ਪਰ ਪੰਜਾਬ ਸਰਕਾਰ ਦਾ ਜੋ ਇਸ ਟਾਈਮ ਹਾਲ ਚੱਲ ਰਿਹਾ ਔਰ ਜਿੰਨੇ ਮਾਫੀਆ ਇੱਥੇ ਚੱਲ ਰਹੇ ਹੈ ਔਰ ਜਿਸ ਤਰੀਕੇ ਨਾਲ ਵਿੱਤ ਮੰਤਰੀ ਹਰ ਵੇਲੇ ਬਸ ਇੱਕੋ ਹੀ ਗੱਲ ਕਹਿ ਦਿੰਦੇ ਕਿ ਜੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਸੋ ਮੈਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਜਿਹੜੀ ਹੈ ਛੇਤੀ ਕਿਤੇ ਇਸ ਸਮੱਸਿਆ ਦਾ ਹੱਲ ਕਰੇਗੀ। ਇਹ ਤਾਂ
ਜਦੋਂ ਸਰਕਾਰ ਬਦਲੇਗੀ, ਕੋਈ ਇਮਾਨਦਾਰ ਸਰਕਾਰ ਆਏਗੀ, ਮਾਫੀਆ ਰਾਜ ਰੋਕੇਗੀ, ਜਿਸ ਦੇ ਨਾਲ ਸਰਕਾਰ ਦੇ ਖਜ਼ਾਨੇ ਭਰਨਗੇ, ਤਾਂ ਹੀ ਜਿਹੜਾ ਇਹ ਸਾਰੀਆਂ ਸਮੱਸਿਆਵਾਂ, ਜਿੱਥੇ ਵੀ ਆਊਟਸੋਰਸਿੰਗ ਦੀ ਸਮੱਸਿਆ ਚੱਲ ਰਹੀ ਹੈ, ਤਾਂ ਹੀ ਇਹ ਸਮੱਸਿਆ ਜਿਹੜੀ ਹੈ ਇਹ ਹੱਲ ਹੋ ਸਕਦੀ ਹੈ। ਸੋ ਸਾਨੂੰ ਇੱਕ ਇਮਾਨਦਾਰ ਸਰਕਾਰ ਦੀ ਲੋੜ ਹੈ, ਤਾਂ ਕਿ ਮਾਫੀਆ ਰਾਜ ਰੋਕਿਆ ਜਾਏ, ਭ੍ਰਿਸ਼ਟਾਚਾਰ ਰੋਕਿਆ ਜਾਏ, ਤਾਂ ਕਿ ਪੰਜਾਬ ਦੇ ਖਜ਼ਾਨੇ ਜਿਹੜੇ ਹੈ ਉਹ ਬਚੇ ਰਹਿਣ ਤੇ ਉਹ ਲੋਕਾਂ ਦੇ ਹਿੱਤ ਲਈ ਖਰਚ ਹੋਣ। ਚਲੋ, ਅਸੀਂ ਆਸ ਕਰਦੇ ਹਾਂ ਕਿ ਸਰਕਾਰ 10 ਤਰੀਕ ਤੋਂ ਪਹਿਲਾਂ ਪਹਿਲਾਂ ਹੀ ਮਸਲਾ ਸੁਲਝਾ ਲੇ, ਕਿਉਂਕਿ ਆਵਾਜ਼ ਆ ਰਹੀ ਹੈ ਹੁਣ ਮੇਰੀ? ਅੰਮ੍ਰਿਤ ਗਿੱਲ ਜੀ, ਜੀ ਜੀ ਹਾਂਜੀ ਹਾਂਜੀ, ਮੈਂ ਐਕਚੁਅਲੀ ਮੈਂ ਇਸ ਚੀਜ਼ ਦਾ ਵਾਅਦਾ, ਪੂਰਨ ਵਾਅਦਾ ਕਰਦੀ ਹਾਂ ਵੀ ਜੇ 29 ਤਰੀਕ ਤੋਂ 30 ਤਰੀਕ ਤੱਕ ਗਵਰਨਮੈਂਟ ਨੇ ਸਮਾਂ ਮੰਗਿਆ, ਔਰ ਮੈਂ ਆਪਦੇ ਸਾਰੇ ਪਾਰਟੀਆਂ ਦੇ ਸਾਰੇ ਬੁਲਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਥੋੜੀ ਜਿਹੀ ਪੇਸ਼ੈਂਸ ਰੱਖੋ। ਨਵੇਂ ਸੀਐਮ ਆਏ ਨੇ, ਉਹਨਾਂ ਨੇ ਆਪਦਾ ਕੈਬਨਿਟ ਵਿਸਤਾਰ ਕੀਤਾ ਤੇ ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਵਾਅਦਾ ਕੀਤਾ ਕਿ ਅਸੀਂ ਸਾਰਿਆਂ ਦੀ ਗੱਲ ਸੁਣ ਕੇ ਸਾਰਿਆਂ ਦੀ ਸਮੱਸਿਆਵਾਂ ਦਾ ਸਮਾਧਾਨ ਕਰਾਂਗੇ। ਆਪਾਂ ਇੱਕ ਕੀ ਕਹਿੰਦੇ ਹੁੰਦੇ ਆ ਰਿਸਪੋਂਸੀਬਲ ਸਿਟੀਜ਼ਨ ਹੋਣ ਦੇ ਨਾਤੇ ਇੰਨੀ ਪੇਸ਼ੈਂਸ ਰੱਖ ਸਕਦੇ ਹਾਂ ਕਿ ਆਪਾਂ ਥੋੜੇ ਦਿਨ ਵੇਟ ਕਰ ਸਕਦੇ ਜੀ। ਸਮੇਂ ਦੀ ਘਾਟ ਹੈਗੀ ਹੈ, ਸਮੇਂ ਦੀ ਘਾਟ ਹੈ, ਅੱਜ ਦੀ ਡਿਬੇਟ ਚ ਇੰਨਾ ਹੀ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ ਉਸ ਤੋਂ ਪਹਿਲਾਂ ਹੀ ਜਿਹੜਾ ਮਸਲਾ ਹੈ ਸੁਲਝਾ ਲਿਆ ਜਾਵੇ, ਤਾਂ ਕਿ ਆਮ ਜਨਤਾ ਨੂੰ ਵੀ ਪਰੇਸ਼ਾਨੀ ਨਾ ਹੋਏ, ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ ਇੰਡੀਆ ਨਿਊਜ਼। ਮੈਨੂੰ ਦੋ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ।